ਸਾਡਾ ਜ਼ਿਲ੍ਹਾ ਚੰਨ ਯਾਨੀ ਕਿ ਬਹੁਤ ਹੀ ਅੱਛੀ ਮਿੱਟੀ ਯਾਨੀ ਕਿ ਖੁਸ਼ਹਾਲ ਖੁਸ਼ੀ ਇੱਕ ਦਿਨ ਹਸਾਣਾ ਖਿਡਾਣਾ ਤੇ ਨਾਰਾਜ਼ ਹੀ ਨਹੀਂ ਹੋਣਾ ਇਹ ਜਿਹੜੇ ਖਾਸ ਤੌਰ ਵਿੱਚ ਬੈਠਣ ਨਾ ਗੰਜੇ ਇਹ ਨਾਰਾਜ਼ ਨਾ ਮਨ ਬੈਠੇ ਤੇ ਤੂੰ ਇਹ ਰੰਡਾ ਇਹ ਵੀ ਯਾਨੀ ਕਿ ਕਿਉਂ ਕਿ ਮੈਂ ਵੀ ਰੰਡਾ ਇੱਥੇ ਜਿੱਥੇ ਰੰਡਣ ਬੈਠੇ ਮੈਨੂੰ ਕੂੜਾ ਦਾ ਕਰੰਟ ਲੱਗੋ ਆ ਉਹਨਾਂ ਦੀ ਮਹਿਕ ਮੇਰੇ ਤਾਈ ਅਭੜਾ ਹੈ ਤੇ ਮੇਰੀ ਮਹਿਕ ਉਹਨਾਂ ਦੀ ਤਾਈ ਅਭੜਦੀ ਪਈ ਹੈ ਰੰਡਣਾਂ ਦੀ ਜ਼ਿੰਦਗੀ ਇਹ ਵੀ ਇੱਕ ਮੁਲਕ ਦਾ ਕੌਮ ਦਾ ਸਰਮਾਇਆ ਹੈ ਇਸੇ ਤਰੀਕੇ ਜਨਾਬ ਬੜੀ ਮਿਹਰਬਾਨੀ ਅੱਗੇ ਤੁਸੀਂ ਸਾਨੂੰ ਬੈਠੇ ਹੋ ਯਾਨੀ ਕਿ ਉਹ ਸ਼ੀਸ਼ੇ ਤੇ ਯਾਨੀ ਕਿ ਟੱਚ ਮੋਬਾਈਲ ਅੱਜ ਲਾਈਫ ਯਾਨੀ ਕਿ ਜ਼ਿੰਦਾ ਬੈਠੇ ਖੜੇ ਹੋ ਅਕਸਰ ਅਸੀਂ ਬਾਹਰ ਨਹੀਂ ਨਿਕਲਦੇ ਕਿਉਂਕਿ ਸਾਨੂੰ ਬੜੇ ਖਤਰੇ ਹੁੰਦੇ ਨੇ ਕਿਉਂਕਿ ਹੁਸਾ ਨਹੀਂ ਜਾਣਾ ਇਸੇ ਤਰੀਕੇ ਅਸਾਂ ਨੇ ਸਾਨੂੰ ਨਜ਼ਰ ਨਾ ਲੱਗੇ ਕਿਸੇ ਦੀ ਤੇ ਬੜੀ ਮਿਹਰਬਾਨੀ ਜਨਾਬ ਇੱਕ ਲਤੀਫਾ ਸੁਣਾ ਰਿਹਾ ਬਈ ਇੱਕ ਬੰਦਾ ਪੁਰਾਣਾ ਦੌਰ ਉਹ ਅਗਲਾ ਦੌਰ ਤੇ ਉਹ ਮਝਲਾ ਜਿਹੜੇ ਮਝਲੇ ਵਾਲੇ ਬੈਠੇ ਮਨ ਸਮਝ ਬੰਮ ਸੀ ਉਹਨੂੰ ਮਾਈ ਮਝਲਾ ਬਦੋਇਆ ਤੇ ਸਾਰਾ ਦੇ ਦੀ ਥੱਕੀ ਹੋਈ ਇਹ ਕੀ ਕਰਦੀ ਛਾਂ ਤੇ ਮਾਈ ਲੰਮੀ ਹੋ ਗਈ ਥੱਕੀ ਹੋਈ ਸਾਰੇ ਗਈ ਇਦੋਂ ਗੁਜ਼ਰ ਹੋਇਆ ਇੱਕ ਪੋਡਰੀ ਦਾ ਉਹ ਪੋਡਰ ਪੀ ਪੀ ਕੇ ਨਿਕਲਿਆ ਵੇ ਇਦੋਂ ਵੇਖਿਓ ਇੱਕ ਵਲੋਣਾ ਸਮਝੋ ਵਲੋਣਾ ਰਾ ਵਲੋਣਾ ਉਹ ਚੱਲਦਾ ਚੱਲਦਾ ਉਥਾਂ ਹੀ ਮਾਈ ਦੇ ਮਝਲੇ ਗਿਆ ਅਲਸੀ ਪੋੜੀ ਆਇਆ ਤੁਸੀਂ ਵੇਖਿਓ ਸਕੇ ਇੰਜ ਨਹੀਂ ਹੋ ਸਕਦਾ ਇੰਜ ਨਹੀਂ ਹੋ ਸਕਦਾ ਉਹ ਤੁਦੂਆ ਬੰਦਾ ਆਇਆ ਸ਼ਰੀਫ ਬੰਦਾ ਤਮੀਜ਼ ਕਰ ਉਹਨੂੰ ਦਾ ਬੈਠਾ ਉਸ ਆਪਣੀ ਟੋਪੀ ਲਾਇ ਤੇ ਨਾਲ ਸੁਈਲੀ ਚ ਦਿੱਤੀ ਉਹ ਚਲਾ ਗਿਆ ਮੁੜ ਸਕਿਆ ਇੰਜ ਨਹੀਂ ਹੋ ਸਕਦਾ ਜਿਵੇਂ ਹੋ ਗਿਆ ਹੋਰ ਇੱਕ ਬੰਦਾ ਉਸ ਕੋ ਕੀ ਬਿਮਾਰੀ ਉਸ ਦੇ ਬਾਬਾ ਵੇਖੇ ਬੰਦਾ ਅੰਦਰੇ ਤੇ ਟੋਪੀ ਬਾਹਰ ਮਕਸਦ ਹੈ ਜਨਾਬ ਇਸੇ ਤਰੀਕੇ ਅੰਗਰੇਜ਼ ਨਹੀਂ ਕਿ ਅੰਗਰੇਜ਼ ਦੀ ਬੱਚੀ ਹੁਣ ਬਾਜ਼ਾਰ ਚ ਅੱਜ ਮੁੰਡੀ ਲਵੇ ਬੱਚੀ ਆਖਿਆ ਮੰਮੀ ਕੈਨ ਸਟੇ ਇਨ ਮਾਈ ਹੋਮ ਮੇਕ ਇਟ ਕੈਨ ਸਟੇ ਇਨ ਦਾ ਦੀ ਫੂਡ ਕਮ ਸੀ ਕੈਨ ਮਾਈ ਪੈਕ ਇਟ ਉਹਦੀ ਮਾਂ ਬੋਲੀ ਉਸ ਕਹਿ ਨਾ ਸੀ ਨਾ ਲੋ ਫੈਮ ਐਂਡ ਇਸ ਹੀ ਮੈਨ ਇਸ ਇਨ ਟੈਨਰ ਇਨ ਸ਼ੋ ਮੈਨ ਇਨ ਟੈਨਰ ਨੂਰਾ ਮਾਚੀ ਉਦੋਂ ਦਾ ਪਿਓ ਉਹ ਆਉਂਦਾ ਤਾਂ ਵੱਡਾ ਫੁਲਾਣਾ ਅੰਗਰੇਜ਼ ਬੁੱਢਾ ਉਹ ਆਦਾ ਸਟੂਪਿੰਗ ਸਟੂਪਿੰਗ ਦੀ ਫਿਲਮ ਕੋਲ ਮੈਨ ਫੈਮ ਬਾਬਾ ਬਾਬਾ ਦੀ ਸੀਨ ਸੰਬੜੀ ਠੋਮ ਬੈਗ ਐਸ ਪੈਸੇ ਮੈਂ ਦੇਣੇ ਤੁਸਾਂ ਲੈ ਲਓ ਇਸੇ ਤਰੀਕੇ ਫਨਕਾਰ ਬਣਨਾ ਬੜਾ ਔਖਾ ਹੁੰਦਾ ਹੈ ਹਰ ਇਲਾਕੇ ਦੀ ਜ਼ਬਾਨ ਬੋਲਣੀ ਇੰਨੀ ਐਕਟਰ ਹਰ ਕੋਈ ਬਣਦਾ ਹੈ ਅੱਜ ਤਾਂ ਹਰ ਕੋਈ ਆਪਣਾ ਇਤਰੇ ਬੰਦੇ ਉਤਰੇ ਸ਼ਰਾਫਤੀ ਕਾਰਡ ਇਤਰੇ ਬੰਦੇ ਉਤਰੇ ਕਾਰਡ ਯਾਨੀ ਕਿ ਸ਼ਰਾਫਤੀ ਕਾਰਡ ਆਈਡੀ ਕਾਰਡ ਔਰ ਇਤਰੇ ਬੰਦੇ ਉਤਰੇ ਟੈਚ ਮੋਬਾਈਲ ਔਰ ਉਤਰੇ ਹੀ ਉਹਨਾਂ ਦੇ ਚੈਨਲ ਹੈ ਹਰ ਬੰਦਾ ਦਾ ਮੈਂ ਫਨਕਾਰ ਹਾਂ ਫਨਕਾਰ ਬਣਨਾ ਬੜਾ ਔਖਾ ਹੈ ਜਿਵੇਂ ਤੁਹਾਡੇ ਇਲਾਕੇ ਦਾ ਬਹੁਤ ਹੀ ਮਸ਼ਹੂਰ ਉਸਤਾਦ ਅਲਾਬਾਦ ਰਵਾਨੀਆ ਵਾਲੇ ਇੱਕ ਇਲਾਕੇ ਦੀ ਪਹਿਚਾਨ ਆ ਅੱਲਾਹ ਉਹਨਾਂ ਨੂੰ ਜਰਤ ਸੇ ਦੋਸਤ ਅਤਾ ਫਰਮਾਵੇ ਔਰ ਅੱਲਾਹ ਨੇ ਤਮਾਮ ਸਗੀਰੀ ਕਬੀਰ ਗੁਨਾਹ ਮਾਫ ਫਰਮਾਵੇ ਅਸੀਂ ਉਹਨਾਂ ਨਾਲ ਚੱਲੇ ਆ ਉਸਤਾਦ ਨਾਲ ਉਸਤਾਦ ਗਾਮਨ ਨਾਲ ਤੇ ਹਾਲ ਹੀ ਵੇਖ ਰਹਾ ਵਧੇ ਆ ਇਹ ਅੱਲਾਹ ਪਾਕ ਦੀ ਮਿਹਰਬਾਨੀ ਹੈ ਕਿਉਂਕਿ ਇਨਸਾਨ ਵਾਸਤੇ ਨਾ ਤੁਹਾਨੂੰ ਬਚਾਵਣਾ ਕਿਰੂ ਨਾ ਬਚਾਵਣਾ ਏਅਰਪੋਰਟ ਨਾ ਬਾਬਾ ਹੈਲਮੈਟ ਇਹ ਸਾਰੇ ਅਹਿਦ ਕਰੋ ਕਿ ਰੋਜ਼ੇ ਰੱਖੇ ਕਰੋ ਨਿਮਾਜ਼ ਦੀ ਪੜ੍ਹੀ ਕਰੋ ਆ ਜੀ ਸਮਝ ਕਿਉਂਕਿ ਸਾਡੀ ਇੱਕ ਬਹੁਤ ਬੜੀ ਗੱਲ ਹੈ ਜਿਹੜਾ ਅੱਲਾਹ ਦਾ ਸਜਦਾ ਕਰਨਾ ਇਹ ਜ਼ਰੂਰ ਉਸ ਮਾਲਕ ਦਾ ਜਿਹਦੀ ਅੱਖ ਨਹੀਂ ਉਸ ਤੋਂ ਪੁੱਛੋ ਜਿਹਦਾ ਕੰਨ ਨਹੀਂ ਉਹ ਤੋਂ ਪੁੱਛੋ ਜਿਹਦਾ ਨੱਕ ਨਹੀਂ ਉਸ ਤੋਂ ਪੁੱਛੋ ਜਿਹਦੀ ਲੱਕ ਨਹੀਂ ਉਸ ਤੋਂ ਪੁੱਛੋ ਉਹ ਤਾਂ ਦੱਸੇ ਸੀ ਵਾਕਿਆ ਮੈਨੂੰ ਮਜਬੂਰੀ ਹੈ ਉਸ ਮਾਲਕ ਦਾ ਸ਼ੁਕਰ ਅਦਾ ਕਰ ਕੀਤਾ ਕਰੋ ਔਰ ਅੱਲਾਹ ਦੇ ਰੋਜ਼ੇ ਰੱਖੇ ਕਰੋ ਔਰ ਨਿਮਾਜ਼ ਦੀ ਪੜ੍ਹੀ ਕਰੋ
اسی طریقے جناب پرانے دور جدا اس دور دے وچ گیت ہوندے ہیں او کیویں ہیں جڑے اج کل دے گیت ہیں او کیویں ہیں اے میں جڑا تو دس رہا پہلے دور جناب پہلا چلدا ہے ڈھولا اے دو چومی بیٹھے دی اینا دی حالات اٹھے اینا رو چھاج کھلار کے دنیا نی بیٹا یا پوکی نی چمسے اسمان دے اٹھے ہو ہریان کھلا اٹھ بیا دائی چی رائٹا کرائٹا ہے پھے بوم گوم اترا علم ہوندہ ہی اترا یو بلندے آن ہون جو آئیتا دورے آئیتا دورے چاندے جناب سب سے پہلے جمبا لکھو یہ بھی کسر سمجھ آئیتا ہے باجو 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 زلزل آجا تو کرانڈ لگو ہے نار باجا باجا سونے باجا آجا کنٹرول کرو جی سجی سر کھبی سر کنٹرول کدھر با میں آ میری بھائی ہر شہر ہاں جی اور بھی تاڑیاں بھی گونج تواڈے سامنے جناب تشریف لے کے آ رہے ہیں استاد محترم ہزاراں دوستاں دے شہزادے فلمی جگہ اے کرو تاڑی دی گونج ایئر پورٹ 400 آہاں